ਸੋ ਦੋਸਤੋ ਆਪਣੀ ਵਾਰੀ ਦੀ ਮੈਂ ਸ਼ੁਰੂਆਤ ਡਾਕਟਰ ਸੁਰਜੀਤ ਪਾਤਰ ਸਾਹਿਬ, ਪਹਿਲਾਂ ਉਸ ਮਹਾਨ ਸ਼ਾਇਰ, ਸਾਡੇ ਸਮੇਂ ਦੇ ਸਭ ਤੋਂ ਮਹਾਨ ਸ਼ਾਇਰ ਦੇ ਨਾਂ 'ਤੇ ਜ਼ੋਰਦਾਰ ਤਾੜੀ। ਗਜ਼ਲ ਦਾ ਇਕੱਲਾ ਇਕੱਲਾ ਸ਼ੇਰ ਤੁਹਾਨੂੰ ਲੱਗੂਗਾ ਜਿੱਦਾਂ ਤੁਹਾਨੂੰ ਹੀ ਸਾਹਮਣੇ ਰੱਖ ਕੇ ਲਿਖਿਆ ਹੁੰਦਾ, ਧਿਆਨ ਦੇਣਾ। ਚੱਲ ਪਾਤਰ ਉੱਠ ਢੂੰਡਣ ਚੱਲੀਏ, ਚੱਲ ਪਾਤਰ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਕਿੱਥੇ ਕਿੱਥੇ ਛੱਡ ਆਇਆਂ ਅਣਲਿਖੀਆਂ ਕਵਿਤਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ। ਦੀ ਕਾਲ ਬੜੀ ਸੀ, ਕੀ ਕੁਝ ਰਹਿ ਗਿਆ ਉੱਥੇ। ਗੱਡੀ ਚੜਨ ਦੀ ਕਾਲ ਬੜੀ ਸੀ, ਕੀ ਕੁਝ ਰਹਿ ਗਿਆ ਉੱਥੇ। ਪੱਲਾ ਛਿਣਾ ਵਿੱਚ ਛੱਡ ਆਏ ਸਾਂ ਜੁਗਾਂ ਜੁਗਾਂ ਦੀਆਂ ਥਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ। ਅੱਧੀ ਰਾਤ ਹੋਏਗੀ ਮੇਰੇ ਪਿੰਡੀ ਉੱਤੇ ਇਸ ਵੇਲੇ, ਹੋਏਗੀ ਮੇਰੇ ਪਿੰਡੀ ਉੱਤੇ ਇਸ ਵੇਲੇ। ਜਾਗਦੀਆਂ ਹੋਵਣਗੀਆਂ ਸੁੱਤਿਆਂ ਪੁੱਤਰਾਂ ਲਾਗੇ ਮਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ। ਹੋਰ ਕਲੇ ਚੇ ਲੱਗੇ ਮੇਰੇ ਲਈ ਜੋ ਤੀਰ ਬਣੇ ਸਨ, ਹੋਰ ਕਲੇ ਚੇ ਲੱਗੇ। ਕਿੰਜ ਸਾਹਿਬਾਂ ਨੂੰ ਆਪਣੀ ਅੱਖਾਂ ਕਿਉਂ ਮਿਰਜ਼ਾ ਸਦਵਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰ ਉੱਠ ਢੂੰਡਣ ਚੱਲੀਏ।
ਕੰਢੇ ਬੈਠਾ ਕੋਰੇ ਕਾਗਜ਼ ਲੈ ਕੇ ਮੈਂ ਸਾਗਰ ਦੇ ਕੰਢੇ ਬੈਠਾ ਕੋਰੇ ਕਾਗਜ਼ ਲੈ ਕੇ ਉਧਰ ਮਾਰੂ ਥਲ ਵਿੱਚ ਮੈਨੂੰ ਢੋਲ ਦੀਆਂ ਕਵਿਤਾਵਾਂ ਚੱਲ ਪਾਤਰ ਉੱਠ ਢੂੰਡਣ ਚੱਲੀਏ ਫੁੱਲੀਆਂ ਹੋਈਆਂ ਥਾਵਾਂ ਚੱਲ ਪਾਤਰ ਉੱਠ ਢੂੰਡਣ ਚੱਲੀਏ ਖਾਬਾਂ ਵਿੱਚ ਇੱਕ ਬੂਹਾ ਵੇਖਾਂ ਬੰਦ ਤੇ ਉਸਦੇ ਅੱਗੇ ਖਾਬਾਂ ਵਿੱਚ ਇੱਕ ਬੂਹਾ ਵੇਖਾਂ ਬੰਦ ਤੇ ਉਸਦੇ ਅੱਗੇ ਕਈ ਹਜ਼ਾਰ ਰੁਲਦੀਆਂ ਚਿੱਠੀਆਂ ਤੇ ਮੇਰਾ ਸਿਰਨਾਵਾ ਚੱਲ ਪਾਤਰ ਉੱਠ ਢੂੰਡਣ ਚੱਲੀਏ ਫੁੱਲੀਆਂ ਹੋਈਆਂ ਥਾਵਾਂ ਚੱਲ ਪਾਤਰ ਉੱਠ ਢੂੰਡਣ ਚੱਲੀਏ ਕੀ ਕਵੀਆਂ ਦਾ ਸੰਗ ਤੁਰਨਾ ਕੀ ਕਵੀਆਂ ਦਾ ਆਉਣਾ ਜਾਣਾ ਕੀ ਮਸਤੀ ਸੰਗ ਤੁਰਨਾ ਠੁਮਕ ਠੁਮਕ ਜੇ ਨਾਲ ਨਾ ਚੱਲਣ ਸਜ ਲਿਖੀਆਂ ਕਵਿਤਾਵਾਂ ਚੱਲ ਪਾਤਰ ਉੱਠ ਢੂੰਡਣ ਚੱਲੀਏ ਫੁੱਲੀਆਂ ਹੋਈਆਂ ਥਾਵਾਂ ਚੱਲ ਪਾਤਰ ਉੱਠ ਢੂੰਡਣ ਚੱਲੀਏ ਚੱਲ ਪਾਤਰ ਉੱਠ ਢੂੰਡਣ ਚੱਲੀਏ ਚੱਲ ਪਾਤਰ ਉੱਠ ਢੂੰਡਣ ਚੱਲੀਏ।